राम राम भाई सारे भाई ना। मेरा नाम है अमरजीत, आप देख रहे हो हरियाणवी न्यूज़ से। और भाई काफ़ी दिनों से मैंने कोई व्लॉग नहीं डाला था, क्योंकि एक तो छुट्टी का थोड़ा इश्यू हो रहा था, मतलब छुट्टी ही नहीं मिल रही थी। सैटरडे संडे की होती है छुट्टी, पर उसने मैं अपना नींद में काट दिया करूँ। मैं घूमया थोड़ा सा, वॉकिंग कर ली, सो लिया, खा पी लिया बस, और कुछ नहीं करता मैं, आड़े रहा करूँ यार्ड में। और भाई सारे भाई आखिरी ती वीडियो देखियो, जिन जिन के जो जो सवाल है सारे का जवाब दूंगा। सैलरी तो लेगा, रहने तो लेगा, जॉब तो लेगा, इंटरव्यू एक्सपीरियंस सब बताऊंगा। वीडियो थोड़ी लेट आया करेंगे, क्योंकि टाइम का थोड़ा हरोला हुआ है, मेरी जॉब भी हुआ है। जो फिलहाल माड़ा है यार्ड में हूँ, ट्रक है, यो मेरा ऑफिस है। मैं ऑफिस का लगता इरा करूँ, अड़ा रहना मालिक का ही है मेरा। तो भाई सबसे पहले बात कर ले जॉब की, जोड़ से नॉर्मल जॉब हुआ तो सब करा है। मैं फिलहाल अपनी बताता हूँ मैं क्या करता हूँ। मैं भाई यूरा ऑफिस में काम करया करूँ, यार पास में पड़ रही है उस ट्रेन की आवाज़ आ रही है। मौरा करया करूँ ऑफिस में काम, भाई ऑफिस में मेरा क्या काम है, अपना एक चेयर मिल रही है, कैबिन मिल रहा है। आड़ा ऑफिस मिल रहा अपना, चेयर मिल रही, बढ़िया कैबिन मिल रहा है। उसमें कुछ नहीं, काम अंग्रेज जो कॉल करके रोड कॉल करे है, टो के लिए कॉल करे है, रोड कॉल मतलब भाई राम हाईवे पर गड्डी गुड्डी खराब हो रही है कोई, उसको जाकर रिपेयर करके आना है। इनसे जाके कॉल आया करा मेरे पास, हमारे पास मतलब दो और काम करे मेरे साथ, एक लड़की है पंजाब की, एक लड़का है इरफान खान पाकिस्तान का, और एक मैं हूँ। तुम्हारा मेन काम है सिर्फ कॉल अटेंड करना, और पे मिलती है इंडिया के हिसाब से 2.82, एग्जैक्टली नहीं बता सकता मैं, पर डॉलर में लगा लो इंडियन रुपीज़ में तो मैं बता सकूँ। और अपने को मिलती है 10 दिन में एक बार, मतलब 2 वीक में एक बार मिलती है अपने को सैलरी, $1,000, $1,200, $900, जितने मैंने आर्स लगाए उसके ऊपर। और इंटरव्यू एक्सपीरियंस बता देता हूँ, मतलब मैं मेरा क्या इंटरव्यू एक्सपीरियंस तो पहले तो मैंने बता दू, जो पढ़े लिखे आओगे ना उरा भाई, पढ़े लिखे उस उतरी इंग्लिश बोलनी आवे है तो फायदा है। ये मेरी जॉब है, सवेरे 8 बजे जाऊँ मैं जॉब पर। अच्छा लगता ही यार, दीवार का दीवार लगा ऑफिस का रहने के, आराम तो उठूँ 8 बजे नैक अपनी जॉब पर जाऊँ, 8 से 12 मेरी जॉब है, 12 से 1 छुट्टी, जो आधी छुट्टी होया करे खाना वगैरह खाने के लिए, हाफ ब्रेक होता है जो अपना, फिर 1 से 5 बजे थी, 5 बजे के बाद कत्ती ठाली, चिल करूँ, मज़े मारूँ, घूमना फिरना, थोड़ी बकचौदी कर ली। या है ये मैं रहूँ रे, एक नंबर मैं कर रही है, उरे 2 नंबर मैं काम कर रहा हूँ, सारे दिन का जैगी डाल नून तनून सामान ढोल लग रहे हैं, अच्छा मकैनिका की हेल्प कर लग रहे हैं, यह है। अरे सैलरी इनकी मेरे तो ज़्यादा नहीं है, मेरे जितनी है, तो पढ़े लिखे का बहुत फायदा हो रहा है। अरे दूसरा भाई जॉब, एक तो हमने इंटरव्यू एक्सपीरियंस बताता हूँ, नू सोचा ना कई जन लगता है इंटरव्यू भाई घनी बड़ी चीज़ होगी, अरे बढ़िया कमरे में बैठा के इंटरव्यू लेंदे होंगे, सैमी मैडम टीचर जो अपनी वो बैठती होगी, जो भी अपनी इंटरव्यू लेने वाली है, कुछ नहीं है। जैसे तुमने रेलवे स्टेशन पर काउंटर देखे हैं, जनरल डब्बे की टिकट लेने थे काउंटर होया करे कहीं लाइन में, लोग उनके अगर लाइन में लग रहे होंगे, नुए हुए बड़ी उसमें खिड़की ही हो शीशे की खोली हुई, उसमें अपना सवाल पूछा, सारे डॉक्यूमेंट ले लें। इंटरव्यू चलता है एवरेज 1 मिनट, 45 सेकंड 1 मिनट, किसी की किस्मत ज़्यादा ये एवं ही है 1.5 मिनट, उस तो पर इंटरव्यू कौन चलता, उन थारी इंग्लिश तो कोई मतलब नहीं है ज़्यादा, देख फर्क तो पड़े भाई, अगले ने समझ भी तो आवे, इसी भी नहीं कहती आई एम नू करेगा तो मैं तेरी सासू के चप्पल इसी मारेंगे, कैड कैड का बेजती करेगा काटेंगे पैर, मजाक कर रहे हैं कुछ नहीं करने, पर बेजती तो वही है, समझ भी तो आवे ना सेमी वाले का। अरे भाई दूसरा इंग्लिश समझ आनी चाहिए उनका, हरी सी हो सब ने अलग समझ आवे, सब तो इम्पोर्टेंट उनका नू नहीं होना चाहिए, तुम रट्टे मार रहे हो, अगर उन्हें 1% में नू लग गया तुम रट्टे मार रहे हो, मिनट तबल निकल गेल नू कर देंगे, मिडल फिंगर दिखा देंगे भाई, जादू दिखा देंगे,
ਇਹਨਾਂ ਭੈਣ ਚੋਦ ਕੁੱਤੇ ਨਾ ਹੋ ਰੱਖਾ ਲਈ ਦੀ ਚੋਦ ਕਾ ਲੇਖਨ ਚੱਲਦਾ ਉਰੇ ਦਾ। ਫਿਰ ਬਈ ਦੂਸਰਾ ਹੋਇਆ ਕਰ ਥਾਰਾ ਜਵਾਬ ਕਿਆ ਦੇ ਰਹੇ ਹੋ ਤੁਮ, ਫਰਕ ਨਹੀਂ ਪੜਤਾ ਤੁਮ ਅਟਕ ਕੇ ਦੇ ਰਹੇ ਹੋ, ਫਰਕ ਨਹੀਂ ਪੜਤਾ ਤੁਹਾਰੀ ਇੰਗਲਿਸ਼ ਘਣੀ ਬੜੀਆ ਨਹੀਂ ਹੈ, ਉਸਕੋ ਸਮਝ ਆ ਰਹਾ ਹੈ, ਤੁਹਾਰੇ ਭਾਤ ਮੈਂ ਬਾਤ ਮੈਂ ਦਮ ਹੈ ਬਸ, ਇਹ ਕਾਨੂੰਨ ਨਹੀਂ ਹੈ ਕਈ ਨੂੰ ਸੋਚੇ ਇੱਕ ਸਾਸ ਮੈਂ ਕਈ ਬਾਲਕ ਮਨੋੜੇ ਦੇਖੇ ਦੇ ਇੰਟਰਵਿਊ ਦੇਣਾ ਰਟਕਾ ਰਹੇ ਦੇ। ਉਸ ਤੋਂ ਪੁੱਛਿਆ ਵਾਯੂ ਐਸੇ ਇੱਕ ਸਾਸ ਮੈਂ ਗਾਏ ਦੀ ਆ ਬਾਈ, ਇੱਕ ਸੈਕਿੰਡ ਮੈਂ ਮੇਰਾ ਲੈਗ ਜਾ ਰੱਟਾ ਮਾਰ ਕਹਿ ਰਿਹਾ, ਉਸਕੇ ਗਿਲ ਥੱਪਾ ਮਾਰ ਦੀ ਆ ਰਿਜੈਕਸ਼ਨ ਨੂੰ ਖਾਕ ਲੇ ਕਰ ਇਹਨੇ ਪਾਸਪੋਰਟ ਨਾਲ ਗੋਲੀ ਹੋ ਲਈ ਉਰੇ ਤਾਂ। ਔਰ ਇੱਕ ਦੇਖਿਆ ਮੈਂ ਜੁਣ ਸਾ ਬੰਦਾ ਉਹ ਅਟਕ ਰਿਹਾ ਥਾ ਘਣਾ ਘਣਾ ਜ਼ਿਆਦਾ ਬੰਦ ਬੋਲ ਰਿਹਾ ਥਾ, ਉਹ ਸਿਰਫ ਉਦੋਂ ਉਹਦਾ ਪੁਆਇੰਟ ਜਵਾਬ ਦੇ ਰਿਹਾ ਥਾ, ਅਟਕ ਅਟਕ ਕੇ ਥੋੜ੍ਹਾ ਇੰਗਲਿਸ਼ ਘਣੀ ਬੜੀਆ ਕੌਣ ਥੀ ਉਸਕੀ, ਪਰ ਜਵਾਬ ਸਹੀ ਦੇ ਰਿਹਾ ਥਾ, ਉਹਨਾਂ ਨੂੰ ਪਤਾ ਥਾ ਕਿ ਬੋਲ ਰਿਹਾ ਹੈ, ਉਹਨਾਂ ਜੁਣ ਜਵਾਬਾਂ ਦਾ ਮਤਲਬ ਦੇ ਰਿਹਾ ਥਾ, ਰੱਟੇ ਕੌਣ ਨਹੀਂ ਮਾਰ ਰਿਹਾ ਥਾ, ਪਟਦੇ ਹੀ ਦੇ ਦੀ ਆ ਵੀਜ਼ਾ। ਮੇਰਾ ਵੀਜ਼ਾ ਹੋਇਆ, ਮੇਰੇ ਤੋਂ ਇੱਕ ਤਾਂ ਸਵਾਲ ਪੁੱਛਿਆ ਤਾ ਵਾਈ ਯੂ ਐਸ ਏ, ਵਾਈ ਦਿਸ ਯੂਨੀਵਰਸਿਟੀ, ਵਾਈ ਦਿਸ ਸਟੇਟ, ਮੇਰੀ ਫੀਸ ਕਿਤਨੀ ਹੈ, ਕੌਣ ਮੇਰੇ ਕੋਲ ਸਪੋਂਸਰ ਕਰ ਰਿਹਾ, ਪਾਪਾ ਕਿਆ ਕਰਦੇ ਹੈ, ਇਹ ਸਵਾਲ ਪੁੱਛੇ ਤੇ ਮੇਰੇ ਤਾਂ, ਮੇਰੇ ਤੋਂ ਹਣੇ ਪੁੱਛ ਗਿਆ ਪਤਾ ਨਹੀਂ ਕਿਉਂ, ਮੈਂ ਕਿਹਾ ਦੇਖ ਸਕਲ ਪਰ ਲਿਖਿਆ ਹੋਇਆ ਕਰ ਪੜ੍ਹਨ ਵਾਲਾ ਕੋਈ ਨਹੀਂ ਬਾਲਕ, ਹਰਾਮ ਹੀ ਮਿਲੇਗਾ, ਪਰ ਇਤਨੇ ਜ਼ਿਆਦਾ ਪੁੱਛਦੇ ਕੋਈ ਨਹੀਂ। ਦੂਸਰਾ ਤਾਂ ਰਹੀ ਬਈ ਅਪੀਅਰੈਂਸ, ਦੇਖਾ ਆ ਕਰਾਂ ਨਾ ਫਸਟ ਇੰਪਰੈਸ਼ਨ ਇਜ਼ ਦਾ ਲਾਸਟ ਇੰਪਰੈਸ਼ਨ, ਬਈ ਆ ਬਈ ਮੈਂ ਥਾ ਇੰਟਰਵਿਊ ਦੇਣ ਜਾਣ ਤੋਂ ਪਹਿਲੀ ਮੇਰੇ ਇਤਨੇ ਲੰਬੇ ਲੰਬੇ ਵਾਲ ਥੇ, ਹੁਣ ਸਹੀ ਦਾਢੀ ਰਹਿ ਕਰਿਆ ਵਾ, ਜੁਣ ਸੇ ਮੈਂ ਪਹਿਲੇ ਤਾਂ ਜਾਣਾ ਇੰਸਟਾਗ੍ਰਾਮ ਤਾਂ ਹੈ, ਉਹਨਾਂ ਮੇਰਾ ਹਾਂ ਬਲ ਬਲੂ ਵਧਾ ਰਿਹਾ ਥਾ ਬੜੀਆ, ਆਪਣੇ ਇਸੇ ਲੱਤੇ ਭਾਰਿਆ ਕਰਦਾ, ਬੜਾ ਥਾ ਫੈਸ਼ਨੇਬਲ ਉਹੜਾ, ਜਦ ਇੰਟਰਵਿਊ ਥਾ ਇੱਕ ਦਿਨ ਪਹਿਲੀ ਇਤਨੇ ਇਤਨੇ ਵਾਲ, ਦਾੜੀ ਸਾਫ, ਫੋਰਮਲ ਕੱਪੜੇ ਪਹਿਰ ਕੇ ਜਾ ਰਿਹਾ ਤਾ, ਪੈਂਟ ਸ਼ਰਟ ਬੜੀਆ, ਔਰ ਜਿਹਨਾਂ ਦੇਖੋ ਜ਼ਿਆਦਾਤਰ ਨੂੰ ਇਹ ਪਾਉਂਗੇ ਉਹੜਾ, ਤੋ ਸ਼ਕਲ ਹੀ ਸੀ ਉਹ ਬਾਈ, ਅਕਸੈਮੀ ਵਾਲੇ ਨਾਲ ਨੂੰ ਬੜੀਆ ਲੱਗਾ ਬਈ ਕੇ ਕਰ ਕਹਿ ਰਿਹਾ ਹੈ, ਅਸੈਮੀ ਵਾਲੇ ਨੂੰ ਦੇਖ ਕੇ ਲੱਗ ਹਾਂ ਬਈ ਸੱਚੀ ਪੜ੍ਹਨ ਵਾਲਾ ਹੈ, 1% ਵੀ ਨੂੰ ਮੇਰਾ ਜੋ ਰਾਤਾਂ ਵੀ ਟੈਟੂ ਟੂਟੂ ਵੀ ਹੈ ਬਈ, 4-5 ਜਗ੍ਹਾ ਟੈਟੂ ਬਣ ਰਹੇ ਹੈ, ਮੈਂ ਤਾਂ ਪੂਰੀ ਆਪ ਅੱਗ ਧੀ ਕਰ ਰਿਹਾ ਥਾ, ਉਹ ਬਾਜੂ ਫੋਲਡ ਕੋ ਨਹੀਂ ਕਰਿਆ ਕਿ ਮੈਂ ਅੱਗ 'ਤੇ ਬਟਨ ਵੇਟ ਰਿਹਾ ਤਾ, ਹੱਥ ਪਿੱਛਾ ਰੱਖਿਆ ਮੈਂ ਤਾਂ ਦੇਖਣ ਨਹੀਂ ਦੀ ਟੈਟੂ, ਪਰ ਨੂੰ ਨਹੀਂ ਅਗਰ ਟੈਟੂ ਬਣ ਰਿਹਾ ਤਾਂ ਨਾ ਬਈ, ਅਗਰ ਟੈਟੂ ਤੇਰਾ ਤਾਂ ਜਾਣ ਕੁਛ ਨਹੀਂ ਹੈ, ਕੋਈ ਚੱਕਰ ਨਹੀਂ ਹੈ, ਜੋ ਕਰ ਤਾਰਾ ਜੀ ਕਰਨ ਨੂੰ ਕਰੋ, ਪਰ ਫਿਰ ਵੀ ਬਈ ਬਈ ਫਰਕ ਪੜਿਆ ਅਪੀਅਰੈਂਸ ਦਾ। ਔਰ ਸਭ ਤੋਂ ਮੇਨ ਬਾਤ ਬਾਲਕ ਨੂੰ ਕਹਿ ਬਈ, ਐ ਕਹਿ ਸਟੂਡੈਂਟ ਅਸਾਈਲਮ ਲੈ ਸਕੇ ਕਿ ਟੂਰਿਸਟ ਵੀਜ਼ਾ ਪੈ ਸਕੇ, ਬਈ ਦੇਖ ਟੂਰਿਸਟ ਵੀਜ਼ਾ ਵਾ ਬਹੁਤ ਗੁੱਦਾ ਵਾਂਗਾ, ਜਣੇ ਖੜੇ ਕਾ ਕੋਲ ਲੱਗਦਾ, ਟੂਰਿਸਟ ਵੀਜ਼ਾ ਜਦ ਲੱਗਾ ਜਬ ਥਾਰੇ ਪਹਿਲੇ ਰਿਕਾਰਡ ਹੋ ਹਿਸਟਰੀ ਹੋ ਥਾਰੀ ਕੋਈ ਹੋਰ ਵੀ ਕੰਟਰੀ ਆ ਕੀ, ਨਿਊ ਹੈ ਕੋਨੇ ਕਿਸੇ ਹੋਰ ਹੈ, ਆਂਡੂ ਪਾਂਡੂ ਨੇ ਦੇ ਦਾ। ਔਰ ਦੂਸਰਾ ਇਹ ਉਹ ਹੈ ਅਸਾਈਲਮ ਲੈ ਸਕੇ ਕਿ ਬਈ ਲੈ ਸਕੇ ਦੁਨੀਆ ਲਾਵਾ ਹੈ, ਮਰਦ ਰਵੀ ਲਾਲ ਲੈ ਕਰੇ ਬਾਲਕ, ਠੀਕ ਹੈ ਅਸਾਈਲਮ ਸਭ ਲਾਵਾਂ ਹੈ, ਹਾਂ ਵਕੀਲ ਥੋੜ੍ਹਾ ਫਾਈਲ ਮੁਸ਼ਕਿਲ ਉੱਟਾ ਗਣਾ, ਥੋੜ੍ਹਾ ਸਟੂਡੈਂਟ ਨੂੰ ਮੁਸ਼ਕਿਲ ਹੋ ਜਾਏ, ਗਣੇ ਵਕੀਲੀ ਸੇ ਵੀ ਹੈ, ਸੋਸ਼ਲ ਸਿਕਿਉਰਿਟੀ ਨੰਬਰ ਵੱਧੂ ਐ ਦੰਗੇ ਤਾਂ ਨਾ ਵਰਕ ਪਰਮਿਟ ਦੂ ਐ ਦੰਗੇ, ਪਰ PR ਕੀ ਬਾਟ ਨਾ ਦੇਖੀਓ, ਕਈ ਸਾਲ ਰਹਿ ਲਿਓ, ਕਈ ਵਕੀਲ ਕਾ ਵਾਂ ਇਹ ਬਾਤ ਕਲੇਮ ਕਰਾ, ਹਾਂ ਪਰ ਅਸਾਈਲਮ ਲੈ ਸਕੇ ਜਿਸਕਾ ਉਸ ਮੋਟਿਵ ਵੀ ਇਹੀ ਹੈ ਨਾ, ਜਿਤਨਾ ਸਾਲ ਰਹਿ ਰਹੀ ਆ ਰਹਿ ਲਈਏ, ਜਿਤਨਾ ਛੈਪ ਲਈਆ ਫਿਰ ਲੇਗਾ ਆਪਣੇ ਪਰਮਾਨੈਂਟ ਵਰਕਾਂ ਨੂੰ ਲਿਓ, ਹਾਂ ਉਸਕੇ ਲਈ ਆਪਸ਼ਨ ਠੀਕ ਹੈ, ਉਹ ਸਟੂਡੈਂਟ ਪਾਕ ਹੈ ਆਪਣੀ ਅਸਾਈਲਮ ਫਾਈਲ ਕਰਾ ਸਕਦਾ ਹੈ, ਠੀਕ ਹੈ। ਬਸ ਬਾਈ ਮੇਰੇ ਹਿਸਾਬ ਤੋਂ ਇਹ ਸਵਾਲ ਲਾ ਕੇ ਜਵਾਬ ਬਥੇਰੇ ਥੇ, ਜਿਤਨੀ ਇਨਫੋਰਮੇਸ਼ਨ ਹੈ ਬਹੁਤ ਹੈ ਅੱਜ ਕੇ ਲੀਏ, ਫਿਰ ਵੀ ਕੋਈ ਭਾਈ ਕਾ ਸਵਾਲ ਹੋ ਤਾਂ ਮੇਰੇ ਤੋਂ ਪੁੱਛ ਸਕਦਾ ਬਾਈ, ਇੱਕ ਪਹਿਲੀ ਨੰਬਰ ਨੂੰ ਬਾਤ ਕਹੂੰਗਾ ਬਾਈ, ਥੋੜ੍ਹੇ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, 90% ਦੇਖ ਕਰ ਜਾਂਦੇ ਰਹੇ ਹੈ ਬਾਈ, ਵਿਊ ਦੇਖੂ ਅੱਛੇ ਲੱਗਦਾ ਬਾਈ, ਵਿਊ ਵੀ ਅੱਛਾ ਲੱਗਦਾ, ਪਰ ਚੈਨਲ ਮੈਂ ਗਰੋਥ ਦੇਖਾਂਗੀ ਤਾਂ ਥੋੜ੍ਹਾ ਮਨ ਵੀ ਉਹ ਮਿਲੇਗਾ, ਮੋਟੀਵੇਸ਼ਨ ਡਾਲੂ ਬਈ, ਹਾਂ ਐਵਰੀਬਡੀ ਇਜ਼ ਵਾਚਿੰਗ ਮੀ, ਪਰ ਐਸੇ ਨਾ ਕਰੋ ਨਾ, ਦੇਖ ਕੇ ਲਾਈਕ ਨਹੀਂ ਕਰਨੀ, ਕਮੈਂਟ ਨਹੀਂ ਕਰਨਾ, ਸਬਸਕ੍ਰਾਈਬ ਨਹੀਂ ਕਰਨਾ, ਦੇਖੀ ਬੀਚ ਮਤੇ ਸਾਫ ਗੋਲੀ, ਐਵਰੇਜ ਡਿਊਰੇਸ਼ਨ ਜੋ ਮੇਰੀ ਵੀਡੀਓ ਆ ਕੇ ਹੈ ਨਾ ਬਈ, ਐਵਰੇਜ ਜੋ ਬੰਦਾ ਦੇਖਿਆ 2 ਮਿੰਟ 3 ਮਿੰਟ 10 ਮਿੰਟ ਕੇ ਵਲੋਗ ਨਾ, ਦੇਖੋ ਯਾਰ ਪੂਰਾ ਦੇਖੋ ਬਈ, ਆਖਰੀ ਤੀ ਦੇਖੋ ਨਾ, ਕੁਛ ਬੀਚ ਮੈਂ ਮੁਕਾਮ ਕੀ ਬਤਾਉਂਦਾ ਰਹੂੰ, ਇਸੀ ਔਰ ਹੀ ਡਾਕੂ ਮੈਂ ਸਕ੍ਰਿਪਟ ਲਿਖਦਾ, ਇੱਕਦਮ ਦਿਮਾਗ ਮੈਂ ਗਿਆ ਹਾਂ ਬਤਾ ਦੀ ਹਮੇ ਮਾਣਾ ਸਿੰਘ, ਤੋ ਬਈ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਬਈ, ਜਿਸ ਤਰ੍ਹਾਂ ਤੁਹਾਨੂੰ ਦਿਖਾਉਣੀ ਹੈ ਜਾਂ ਜਿਨ ਜਿਨ ਬਲਕ ਗਿਆ ਸਵਾਲ ਹੈ, ਤੋ ਰਾਮ ਰਾਮ ਸਾਰੇ ਭਾਈਆਂ ਬਈ, ਜੈ ਸ਼੍ਰੀ ਰਾਮ, ਜੈ ਸਨਾਤਨ ਧਰਮ, ਜੈ ਭਾਰਤ।